ਅੰਮ੍ਰਿਤਸਰ ਦੇ SHO ਸੰਜੀਵ ਕੁਮਾਰ ਵੱਲੋਂ ਅੱਜ ਪੁਲਿਸ ਸਟੇਸ਼ਨ ਵਿੱਚ ਜਿੱਥੇ ਕਿ ਪੰਜਾਬ ਪੁਲਿਸ ਅਕਸਰ ਰਿਸ਼ਵਤ ਨੂੰ ਲੈ ਕੇ ਬਦਨਾਮ ਹੁੰਦੀ ਹੈ ਪਰ ਅੱਜ ਦੀਵਾਲੀ ਦੇ ਮੌਕੇ ਤੇ ਇੱਕ ਪੁਲਿਸ ਸਟੇਸ਼ਨ ਦੇ ਬਾਹਰ ਇੱਕ ਪ੍ਰਾਰਥਨਾ ਪੱਤਰ ਲਿਖ ਕੇ ਟੰਗ ਦਿੱਤਾ ਗਿਆ। ਇਸ ਵਿੱਚ ਲਿਖਿਆ ਸੀ ਕਿ ਕੋਈ ਵੀ ਰਾਜਨੀਤਿਕ ਮੋਤਵਾਰ ਆਦਮੀ ਪੁਲਿਸ ਨੂੰ ਕੋਈ ਵੀ ਦੀਵਾਲੀ ਦੇ ਮੌਕੇ ਗਿਫਟ ਨਾ ਦੇਵੇ ਅਤੇ ਕਿਸੇ ਵੀ ਪੁਲਿਸ ਕਰਮੀ ਦੁਆਰਾ ਗਿਫਟ ਨਹੀਂ ਲਿਆ ਜਾਵੇਗਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਥਾਣੇ ਵਾਲੇ ਦੇ ਸਾਰੇ ਸਟਾਫ ਵੱਲੋਂ, ਸਾਰੀ ਪੰਜਾਬ ਪੁਲਿਸ ਵੱਲੋਂ, ਸਾਰੇ ਦੁਨੀਆ ਦੇ ਉੱਤੇ ਵਸਦੇ ਦੁਨੀਆ ਵਾਸੀਆਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਕੋਟਨ ਕੋਟ ਮੁਬਾਰਕਾਂ ਦਿੰਦਾ ਹਾਂ ਅਤੇ ਦੁਆ ਕਰਦਾ ਹਾਂ। ਹੇ ਪਰਮ ਪਿਤਾ ਪਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਹੇ ਈਸ਼ਵਰ, ਹੇ ਅੱਲਾਹ, ਹੇ ਖੁਦਾ, ਸਭ ਨੂੰ ਤਰੱਕੀਆਂ, ਕਾਮਯਾਬੀਆਂ, ਨਾਮ ਦਾਮ, ਚੜ੍ਹਦੀ ਕਲਾ ਬਖਸ਼ੀ, ਘਰ 'ਚ ਇਤਫਾਕ ਬਖਸ਼ੀ। ਪਰਮਾਤਮਾ ਸਾਰੇ ਚੜ੍ਹਦੀ ਕਲਾ 'ਚ ਰਹਿਣ, ਜਿਵੇਂ ਕਿ ਅਸੀਂ ਦੀਵੇ ਬਾਲ ਕੇ, ਮੋਮਬੱਤੀਆਂ ਜਗਾ ਕੇ ਰੋਸ਼ਨੀ ਦਾ ਪ੍ਰਤੀਕ ਤਿਉਹਾਰ ਦੀਵਾਲੀ ਮਨਾਉਣੀ ਹੈ, ਇੱਦਾਂ ਹੀ ਸਭ ਦੀ ਜ਼ਿੰਦਗੀ ਅੰਦਰ ਰੋਸ਼ਨੀ ਹੁੰਦੀ ਰਹੇ। ਇਹ ਪੋਸਟਰ ਜਿਹੜਾ ਲਾਇਆ ਗਿਆ ਜੀ ਤੁਹਾਡੇ ਵੱਲੋਂ, ਇਹਦੇ ਕੀ ਮਾਇਨੇ ਨੇ? ਇਹਦਾ ਮਾਇਨਾ ਇਹ ਹੈ ਵੀ ਜੀ, ਦੇਖੋ ਤੁਸੀਂ ਸਾਰੇ ਹੀ ਬੜੀ ਵਧੀਆ ਜਾਣਦੇ ਹੋ ਕਿ ਅਸੀਂ 22 ਮਾਰਚ ਤੋਂ ਕਰੋਨਾ ਦੀ ਮਹਾਂਮਾਰੀ ਨਾਲ ਜੂਝ ਰਹੇ ਹਾਂ, ਜਿਹਦੇ ਵਿੱਚ ਇਕੱਲਾ ਅੰਮ੍ਰਿਤਸਰ ਨਹੀਂ, ਪੰਜਾਬ ਨਹੀਂ, ਹਿੰਦੁਸਤਾਨ ਹੀ, ਸਾਰਾ ਵਰਲਡ ਹੀ ਇਸ ਮਹਾਂਮਾਰੀ ਅੰਦਰ ਆਇਆ ਪਿਆ ਸੀਗਾ, ਜਿਹਦੇ ਨਾਲ ਲੋਕਾਂ ਦੇ ਬਿਜ਼ਨਸ, ਲੋਕਾਂ ਦੇ ਕੰਮਕਾਰ, ਮਿਹਨਤਕਸ਼ਾਂ ਦੀਆਂ ਦਿਹਾੜੀਆਂ, ਮਜ਼ਦੂਰਾਂ ਦੀਆਂ ਦਿਹਾੜੀਆਂ, ਦੁਕਾਨਦਾਰਾਂ ਦੀਆਂ ਦੁਕਾਨਾਂ, ਸਭ ਕੁਛ ਬੰਦ ਰਹੀਆਂ, ਹਰ ਤਰ੍ਹਾਂ ਦਾ ਬਿਜ਼ਨਸ ਬੰਦ ਰਿਹਾ ਅਤੇ ਲੋਕ ਬਹੁਤ ਘਾਟੇ ਦੇ ਅੰਦਰ ਗਏ। ਲੇਕਿਨ ਸਾਨੂੰ ਤਾਂ ਸਰਕਾਰ ਉਦੋਂ ਵੀ ਤਨਖਾਹ 2 ਤਰੀਕ ਨੂੰ ਨਹੀਂ ਤਾਂ 3 ਨੂੰ ਦੇ ਦਿੰਦੀ ਰਹੀ, ਇਸ ਤੋਂ ਤਾਂ ਲੇਟ ਨਹੀਂ ਕੀਤੀ, ਸਾਨੂੰ ਤਾਂ ਰੋਟੀ ਬੜੀ ਸੋਹਣੀ ਖਾਣ ਨੂੰ ਦਿੰਦੀ ਰਹੀ। ਪਰ ਕਈਆਂ ਗਰੀਬਾਂ ਦਾ, ਜਿਹਨਾਂ ਸਵੇਰੇ ਜਾ ਕੇ ਮਜ਼ਦੂਰੀ ਕਰਕੇ ਸ਼ਾਮ ਨੂੰ ਰੋਟੀ ਖਾਣੀ ਸੀਗੀ, ਉਹਨਾਂ ਰੋਟੀ ਨਹੀਂ ਸੀ ਮਿਲਦੀ ਨਸੀਬ ਹੁੰਦੀ। ਬੜੀਆਂ ਸੰਸਥਾਵਾਂ, ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸ਼ਹੀਦਾਂ ਸਾਹਿਬ, ਬਾਬਾ ਭੂਰੀ ਵਾਲੇ, ਸ਼੍ਰੀ ਦੁਰਗਿਆਨਾ ਮੰਦਰ ਅਤੇ ਹੋਰ ਬੜੀਆਂ ਬੜੀਆਂ ਸੰਸਥਾਵਾਂ ਨੇ ਲੋਕਾਂ ਨੂੰ ਰੋਟੀ ਪ੍ਰਦਾਨ ਕਰਵਾਈ ਕਿ ਲੋਕ ਮਹਾਂਮਾਰੀ ਤੋਂ ਬਚ ਕੇ ਇਹ ਕਿਤੇ ਭੁੱਖ ਨਾ ਮਾਰੇ ਜਾਣ। ਲੇਕਿਨ ਕਮਾਈ ਦਾ ਸਾਧਨ ਨਾ ਹੋਣ ਕਰਕੇ ਬਾਕੀ ਲੋੜ ਦੀਆਂ ਚੀਜ਼ਾਂ ਵਾਸਤੇ ਉਸ ਵਕਤ ਮੈਂ ਜੋ ਸੁਣਿਆ, ਵੇਖਿਆ, ਲੋਕਾਂ ਨੂੰ ਕਿਤੋਂ ਚੰਗੇ ਬੰਦਿਆਂ ਕੋਲ ਪੈਸੇ ਲੈ ਕੇ ਆਪਣਾ ਟਾਈਮ ਪਾਸ ਕਰਨਾ ਪਿਆ, ਉਹ ਗਰੀਬੀ ਦੀ ਮਾਰ ਹੇਠ ਆਏ ਲੋਕ ਹੋਰ ਗਰੀਬ ਹੋ ਗਏ। ਉਹ ਹੁਣ ਜੇ ਮਹਾਂਮਾਰੀ ਤੋਂ ਥੋੜ੍ਹਾ ਛੁਟਕਾਰਾ ਮਿਲਿਆ, ਉਹ ਕਮਾਉਣ ਲੱਗੇ ਨੇ, ਅਤੇ ਇੱਕ ਵਪਾਰੀ ਕਰੋੜਾਂਪਤੀ ਵੀ ਹੈ ਜਿਹਦੀਆਂ ਦੁਕਾਨਾਂ ਬੰਦ ਪਈਆਂ ਸੀਗੀਆਂ, ਉਹ ਕਰੋੜ ਤੋਂ ਥੱਲੇ ਹੀ ਗਿਆ ਹੋਊਗਾ, ਕਰੋੜ ਤੋਂ ਉੱਤੇ ਨਹੀਂ ਗਿਆ ਹੋਏਗਾ, ਜੇ ਉਹ ਅੱਜ ਧਾਨ ਲੱਗੇ ਨੇ ਅਤੇ ਉਹਨਾਂ ਨੂੰ ਇਹ ਦੀਵਾਲੀ ਦੇ ਗਿਫਟਾਂ ਦੇ ਵਿੱਚ ਪੈ ਕੇ ਆਪਣੇ ਮਨੀ ਵੇਸਟੇਜ ਨਹੀਂ ਕਰਨੀ ਚਾਹੀਦੀ, ਕਿਉਂਕਿ ਦੇਸ਼ ਮਹਾਂਮਾਰੀ ਨਾਲ ਜੂਝ ਰਿਹਾ। ਹੁਣ ਫਿਰ ਕਰੋਨਾ ਕਹਿ ਰਹੇ ਕਿ ਅੱਗੇ ਨੂੰ ਵੱਧ ਰਿਹਾ, ਪਤਾ ਨਹੀਂ ਸਮਾਂ ਕੱਲ੍ਹ ਕਿਹੜਾ ਆਉਣਾ ਹੈ। ਸਾਨੂੰ ਪੈਸਿਆਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਜੇਕਰ ਕੋਈ ਗਿਫਟ ਤੁਹਾਨੂੰ ਲੈ ਕੇ ਆਇਆ ਥਾਣੇ ਆ ਗਿਆ, ਫਿਰ ਹੱਥ ਜੋੜ ਕੇ ਮਿਹਰਬਾਨੀ ਤੁਹਾਡੀ, ਧੰਨਵਾਦ ਭਾਅ ਜੀ, ਤੁਸੀਂ ਲੈ ਕੇ ਆਇਓ, ਜਿੱਦਾਂ ਲਾਇਆ ਉੱਦਾਂ ਹੀ ਵਾਪਸ ਲੈ ਜਾਓ। ਤੁਹਾਡਾ ਗਿਫਟ ਆ ਗਿਆ, ਤੁਸੀਂ ਕਹਿਤਾ ਤਾਂ ਮੈਂ ਲੈ ਲਿਆ, ਗਿਫਟ ਲੈਣ ਨਾਲ ਥੋੜ੍ਹਾ ਵੈ, ਗਿਫਟ ਤਾਂ ਕਹਿਣ ਨਾਲ ਤੁਸੀਂ ਮੈਨੂੰ ਪਿਆਰ ਨਾਲ ਸਤਿ ਸ਼੍ਰੀ ਅਕਾਲ ਬੁਲਾ ਦਿਓ, ਉਹਦੇ ਵਿੱਚ ਕੁਛ ਆਉਂਦਾ ਤਾਂ ਨਹੀਂ ਹੈ, ਉਹ ਪਿਆਰ ਨਾਲ ਸਤਿ ਸ਼੍ਰੀ ਅਕਾਲ ਜਾਂ ਸਤਿ ਸ਼੍ਰੀ ਅਕਾਲ ਨਾਲ, ਉਹ ਵੀ ਪਿਆਰ ਹੈ ਨਾ, ਇਹ ਪਿਆਰ ਵੰਡਾਂਗੇ ਸਾਰਿਆਂ ਨੂੰ, ਵਟਸਐਪ ਰਾਹੀਂ ਵੰਡਾਂਗੇ, ਮੋਬਾਈਲ ਰਾਹੀਂ ਵੰਡਾਂਗੇ, ਜ਼ਬਾਨੀ ਵੰਡਾਂਗੇ। ਭਾਅ ਜੀ ਪੰਜਾਬ ਪੁਲਿਸ ਦੇ ਕਿਤੇ 5ਵੇਂ 7ਵੇਂ ਨੰਬਰ 'ਤੇ ਜਾਂਦੀ ਨਹੀਂ, 8ਵੇਂ ਨੰਬਰ 'ਤੇ, ਇੱਥੇ ਬੜੇ ਬੜੇ ਉੱਤੇ ਮਹਿਕਮੇ ਬੈਠੇ ਨੇ, ਇਹ ਤਾਂ ਪੁਲਿਸ ਬਦਨਾਮ ਹੈ, ਪੁਲਿਸ ਮਾੜੀ ਨਹੀਂ ਹੈ, ਪੁਲਿਸ ਨਾਲ ਦਾ ਮਹਿਕਮਾ ਹੀ ਕੋਈ ਨਹੀਂ ਹੈ, ਜਿੰਨੇ ਮਰਜ਼ੀ ਵਧੀਆ ਮਹਿਕਮੇ, ਮੈਂ ਕਿਸੇ ਮਹਿਕਮੇ ਉੱਤੇ ਉਂਗਲੀ ਨਹੀਂ ਰੱਖਣਾ ਚਾਹੁੰਦਾ, ਸਭ ਤੋਂ ਵਧੀਆ ਡਿਊਟੀ ਇਹ ਕਰਦੀ ਹੈ ਅਤੇ ਪੁਲਿਸ ਕਰਦੀ ਹੈ। ਸਾਰੇ ਮਹਿਕਮੇ ਘਰੋਂ ਛੁੱਟੀ ਲਿਖ ਕੇ ਭੇਜ ਦਿੰਦੇ ਨੇ ਅਤੇ ਪੁਲਿਸ ਮਹਿਕਮੇ 'ਚ ਛੁੱਟੀ ਲੈ ਕੇ ਫਿਰ ਘਰ ਜਾਣਾ ਪੈਂਦਾ ਹੈ। ਪੁਲਿਸ ਮਹਿਕਮੇ 'ਚ ਬਾਊਂਡ ਹੈ ਬੰਦਾ, ਡਿਸਿਪਲਿਨ ਦੇ ਅੰਦਰ ਹੈ, ਬਾਕੀ ਮਹਿਕਮੇ ਨਾਲ ਡਿਸਿਪਲਿਨ ਨਹੀਂ, ਕੋਈ ਕਿਸੇ ਯੂਨੀਅਨ ਜਿੰਦਾਬਾਦ ਮੁਰਦਾਬਾਦ ਉਹਦਾ ਗੱਲ ਮੰਨੀ, ਪੁਲਿਸ ਮਹਿਕਮਾ ਇੱਕ ਡਿਸਿਪਲਿਨ ਫੋਰਸ ਹੈ, ਇਹਨੇ ਕਾਨੂੰਨ ਇੰਪਲੀਮੈਂਟ ਕਰਾਉਣਾ ਹੈ, ਇਹ ਕਾਨੂੰਨ ਦੀ ਰਾਖੀ ਹੈ, ਰਖਵਾਲੀ ਹੈ, ਇਸ ਕਰਕੇ ਜਦੋਂ ਲੋਕਾਂ ਨੂੰ ਕਹਿੰਦੇ ਵੀ ਆਹ ਕੰਮ ਨਹੀਂ ਕਰਨਾ ਤਾਂ ਲੋਕ ਸਮਝਦੇ ਪੁਲਿਸ ਮਾੜੀ ਹੈ। ਬੈਂਕ ਵਾਲਿਆਂ ਨੂੰ ਕੀ ਲੋੜ ਹੈ ਕਿਸੇ ਨੂੰ ਕਹਿਣ ਦੀ, ਪੈਸੇ ਜੋੜੋ ਵੀ, ਪੁਲਿਸ ਵਾਲਿਆਂ ਨੇ ਕਹਿਣਾ ਹੀ ਕਹਿਣਾ, ਟ੍ਰੈਫਿਕ ਇੱਧਰੋਂ ਨਹੀਂ ਆਉਂਦੀ, ਖੜੋ, ਇਹ ਪੁਲਿਸ ਵਾਲਾ ਮਾੜਾ, ਤੁਸੀਂ ਹੈਲਮਟ ਪਾਓ ਜੀ, ਤੁਸੀਂ ਪੇਪਰ ਪੂਰੇ ਰੱਖੋ ਜੀ, ਪੁਲਿਸ ਆਪੇ ਮਾੜੀ ਹੋ ਗਈ। ਹੁਣ ਬੈਂਕ ਵਾਲੇ ਨੇ ਕਿਸੇ ਨੂੰ ਕੱਖ ਨਹੀਂ ਕਹਿਣਾ, ਕਿਸੇ ਡਾਕਟਰ ਨੇ ਕਿਸੇ ਘਰ ਜਾ ਕੇ ਚੈੱਕ ਨਹੀਂ ਕਰਨਾ,
ਉਹ ਕਿਦਾਂ ਮਾੜੇ ਹੋਣਗੇ ਜੀ? ਇਹ ਸਿਰਫ ਤੁਹਾਡਾ ਹੀ ਡਿਸੀਜਨ ਹੈ ਜਾਂ ਪੂਰੇ ਥਾਣੇ ਨੇ ਸੋਚ ਸਮਝ ਕੇ ਫੈਸਲਾ ਲਿਆ ਜੀ ਜੇ ਗਿਫਟ ਨਹੀਂ ਲੈ ਜਾਂਦੇ? ਇਹ ਸਾਰੇ ਥਾਣੇ ਦਾ ਹੀ ਫੈਸਲਾ ਹੈ ਜੀ। ਇਹ ਹੋਰ ਵੀ ਥਾਣੇ ਲੱਗੇ ਲੱਗੂਗਾ ਕਿ ਤੁਹਾਡੇ ਥਾਣੇ 'ਚ ਲੱਗੂਗੇ? ਭਾਅ ਜੀ ਆਪਣਾ ਘਰ ਸੰਭਾਲ ਲਈਏ, ਇੰਨਾ ਬੜਾ ਤੁਸੀਂ ਦੂਜੇ ਦੇ ਘਰਾਂ ਦੀ ਗੱਲ ਕਰਦੇ ਹੋ। ਕਿਤੇ ਮੀਟਿੰਗ ਨਹੀਂ ਹੋਈ ਕਿ ਅਫਸਰ ਦਾ ਕਿਸੇ ਮੁੱਦਾ ਪੁੱਛਦੇ? ਨਹੀਂ ਜੀ, ਮੀਟਿੰਗ ਕਾਹਦੀ ਹੋਣੀ ਹੈ, ਤੁਹਾਡੇ ਨਿੱਜੀ ਵਿਚਾਰ ਨੇ। ਜੋ ਤੁਸੀਂ ਮੁੰਡਾ ਵਿਆਹ ਲਾਉਂਦੇ ਹੋ ਆਪਣਾ, ਤਾਂ ਕਿਸੇ ਨਾਲ ਜਗ੍ਹਾ ਸਲਾਹਾਂ ਕਰਨ ਜਾਂਦੇ, ਬਾਹਰ ਮੀਟਿੰਗਾਂ ਕਰਦੇ ਜੇ? ਇਹ ਤੁਹਾਡੇ ਮਨ ਦਾ ਫੈਸਲਾ ਹੈ ਲੱਗਦਾ, ਤੁਹਾਡੇ ਵਿਚਾਰਾਂ ਨਾਲ ਹੋਰ ਹੀ ਬਾਕੀ ਜਿਹੜੇ ਥਾਣੇ ਦੇ ਕੋਈ ਸਹਿਮਤ ਹੋਊਗਾ? ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਜੀ। ਇਹ ਹਰ ਇੱਕ ਦੀ ਖੁਸ਼ੀ ਹੈ, ਖੁਸ਼ੀ ਮਨ ਦਾ ਢੰਗ ਹੈ। ਤੁਸੀਂ ਖੁਸ਼ੀ ਕਿੱਦਾਂ ਮਨਾਉਂਦੇ ਹੋ, ਦੂਜਾ ਖੁਸ਼ੀ ਕਿੱਦਾਂ ਮਨਾਉਂਦਾ, ਮੈਨੂੰ ਤਾਂ ਇੱਦਾਂ ਹੀ ਬੜੀ ਖੁਸ਼ੀ ਹੋਣੀ ਹੈ। ਤੁਸੀਂ ਆ ਜਿਓ, ਮੇਰੇ ਨਾਲ ਭੰਗੜੇ ਪਾ ਲਿਓ, ਮੇਰੇ ਨਾਲ ਨੱਚ ਲਿਓ, ਭੁੜਕ ਲਿਓ, ਪਰ ਬਿਨਾਂ ਸ਼ਰਾਬ ਪੀਤੇ ਹੋ। ਸ਼ਰਾਬ ਪੀ ਕੇ ਨਹੀਂ ਮੈਂ ਲੱਗ ਲੱਗਦਾ ਨਾ ਕਿਸੇ ਨੂੰ ਵੀ। ਇਹ ਤਾਂ ਜੀ ਤੁਸੀਂ ਗਿਫਟ ਨਾ ਲੈਣ ਦੇ ਲਾਏ ਨੇ, ਤੁਹਾਡੇ ਵੱਲੋਂ ਸੀਨੀਅਰ ਜਿਹੜੇ ਤੁਹਾਡੇ ਉਹਨਾਂ ਨੂੰ ਗਿਫਟ ਦਿੱਤਾ ਜਾਏਗਾ? ਸਾਡੇ ਸੀਨੀਅਰ ਗਿਫਟ ਲੈਂਦੇ ਹੀ ਨਹੀਂ ਗੇ, ਮੈਂ ਤਾਂ ਵੇਖਿਆ ਨਹੀਂ ਕਿਤੇ ਲੈਂਦੇ ਗਿਫਟ, ਮੈਨੂੰ ਤਾਂ ਸੁਣਿਆ ਨਹੀਂ ਗਾ ਵੀ ਸੀਨੀਅਰ ਗਿਫਟ ਲੈਂਦੇ ਹੋਣ। ਨਾ ਕਿ ਕਿਸੇ ਨੂੰ ਅਸੀਂ ਦੇਣ ਜਾਣਾ, ਨਾ ਸਾਨੂੰ ਕਿਸੇ ਨੇ ਦੇਣ ਆਉਣਾ, ਨਾ ਕਿ ਪਹਿਲਾਂ ਕਿਸੇ ਨੇ ਸਾਨੂੰ ਦਿੱਤਾ, ਨਾ ਕਿਸੇ ਨੇ ਦੇਣਾ। ਠੀਕ ਹੈ। ਆਵਾਜ਼ ਕਮ ਟੀਵੀ ਲਈ ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ।